ਰੱਖਾ ਸਾਨੂੰ ਗੌਰ ਨਾਲ ਵੇਖੋ ਲੇਲਾ ਬੇਹੋਸ਼ ਕੀਤਾ ਉਹ ਬੀਚ ਵਿੱਚ ਬੋਲ ਬੋਲ ਕੇ ਆਪਣਾ ਜ਼ਿੰਦਾ ਹੋਣਾ ਬਤਾ ਰਹੇ ਕਿ ਮੈਂ ਜ਼ਿੰਦਾ ਹਾਂ ਤੂੰ ਰਹਿ ਕੇ ਤਾਂ ਇਹ ਜ਼ਿੰਦਾ ਟਾਈ ਲਾ ਕੇ ਤੁਸੀਂ ਲੰਡੇ ਦੇ ਅੰਪਾਇਰ ਲੱਗਦਾ ਹੈ ਯਕੀਨ ਕਰੋ ਕਿ ਮੈਂ ਇੰਨੀ ਸਟਰਗਲ ਕੀਤੀ ਮੈਂ ਦਾਤਾ ਸਾਹਿਬ ਪੌੜੀਆਂ 'ਚ ਵੀ ਸੁੱਤਾ ਮੈਂ ਕਬਰਸਤਾਨਾਂ 'ਚ ਵੀ ਸੁੱਤਾ बिस्मिल्लाह रहमान रहीम अस्सलाम वालेकुम हनी अल बेला ऑफिशियल में खुश आमदेद तुहाडा बड़ा बड़ा शुक्रिया बड़िया मुहब्बतां प्यार अज दे जिहड़े गैसट ने वह किसी तारुफ दे मोहताज नहीं बहुत प्यारे पूरी दुनिया च उन्हां दा नाम और ड्यूल परसनैलिटी ने मेरे दोवें गैसट तुम देखोगे मिलोगे तो फिर तुहानूं पता चलेगा कि साढ़े अज दे गैसट कौन ने मेरे पहले गैसट जनाब अल्लाह रखा पैप्सी साहब मेरे दूसरे गेस्ट जनाब असद कैफी साहब बहुत बड़ी फैमिली ना ताल्लुक और माशाल्लाह आप भी किसी तारुफ दे मोहताज नहीं ते पहला आगाज़ असी करांगे अल्लाह रखा पैप्सी साहब को जी बिस्मिल्लाह ते पैप्सी दे नाल कोई ऐसा कोई चीज़ रिलेट करके ना रखे तुसी ए मेरा नाम जी जनाब वड्डी दुनिया बब्बू बरार साहब वाह अल्लाह ताला उन्हां नूं जनता च कार दवे आमीन हाँ जी शौकी खान साहब मस्ताना साहब हाँ जी ए सारे बैठे अलहमरा दे विच ते मैनू बब्बू साहब कहिंदे ए गल सुणो मैं कहा जी सर ओए उत्थों बोतलां लै के आ सारिआं लई मैं कहा अच्छा जी एवें जा रहे ते वापस बोला उरा तुहाडे उत्थों पी लैंदे सन नहीं नहीं पहले मैं बोतल धोना सा फिर मैं हाथ धोना सा फिर मैं देना सा ते मैं जा रहा फिर मैनू वापस बुला लिया बब्बू साहब ने इधरा अपनी भी बोतल लैनी मैं कहा अच्छा जी मैं लैके आया मैं पैप्सी दीआं बोतलां मैं सारिआं नूं इक इक फड़ाई ते मम्मी पैप्सी पी रहा जिवें चूई मिट्टी खाँदी ते बब्बू साहब कहिंदे ओए ओए जा तेरा अज तो ना ही अल्लाह रखा पैप्सी अल्लाह जानदा जी एंड ये बब्बू साहब ने मेरा नाम पाया सी सर बड़े बड़े लोग बड़ी दुनिया और जो उन्होंने मुंह किया है वो अल्लाह ने और से मेहरबानी करती उस फनकार मुंह ते किलर गई है पैप्सी क्या बात जो उन्होंने किया पूरे जिस्म ते पूरे जिस्म ते किलर मक्खी ते शौक ना मेहंदी होगी तुहाडे ते पैप्सी इन्नी है माशाल्लाह हाँ जी वो पैप्सी के मैं ना निकी जी पक्षी भी रखी जी इं करती रही अच्छा जी असद कैफी साहब बहुत बहुत वेलकम थोड़ा और बड़ा बड़ा शुक्रिया मसरूफ टाइम तो साढ़े हनीर बेला ऑफिशियल असर टाइम कटिया वैसे तुम मेरे छोटे भाई हो लेकिन तुम माशाल्लाह एक बड़े फनकार बड़े कलाकार हो तो अज कोई गुफ्तगू का आगाज़ बड़ा डिफरेंट जहा होगा लाइफ के बारे स्ट्रगल के बारे एडा वा नाम असद कैफी कैफी साहब का बेटा मैडम चकोरी का साहबजादा ठीक है जी एडे वे लैजेंड्स पिछे बैकअप के उत्ते ना एडा वा स्ट्रगल टाइम बड़ा ही टफ हों और मैं क्योंकि इस सारे प्रोसैस से गुजर वा तो क्या तुम यकीन सी कि अज जी अल्लाह पाक ने तुम एक मुकाम दिता है एक सीट अता की है क्या तुम इस सीट तक पहुँच जाओगे पहले तो थैंक यू आपका बहुत बहुत शुक्रिया आपने बुलाया है नहीं भाई दूसरी बात ये कि मैं नहीं समझता कि अभी वो उस लेवल पे पहुँचा हूँ या कोई सीट मुझे मिल गई है मेहनत कर रहे हैं आपसे सीखने को मिलता है अल्लाह रखा साहब बैठे हैं हमारे पास इनसे बहुत कुछ सीखने को मिलता है और जितने भी मेरे सीनियर हैं मैं उनकी बड़ी रिस्पेक्ट करता हूँ क्योंकि मैं बचपन से इसी फील्ड में तो मैंने सबको ग्रो होते देखा है और सबकी मेहनत को देखा है तो मुझे पता है कि यार ये अगर ये लोग कर सकते हैं तो मुझे भी ये करना पड़ेगा तो कुछ होगा वरना ये वो जगह नहीं है कि जहाँ पर आप आए और रातों रात सुपरस्टार बन गए इधर जिन्हों पंजाबी में कहते हैं पी कटनी पैंदी मतलब पी वो काट रहे कैफी साहब मैं तुहाडी गल इत्थे काट रहा वा नहीं मैं हमेशा ही काटी आप अच्छा उर्दू पंजाबी दा तड़का विच चलता रहेगा हाँ जी वो जरूरी क्योंकि साडी हर तरह की ऑडियंस है ठीक है जी, जी उर्दू भी है पंजाबी भी है ठीक है जी मलवारी भी है हर तरह की साड़ी हर तरह की माशाल्लाह ऑडियंस अल्लाह रखा पैप्सी साहब माशाल्लाह क्या बात है थैंक यू थैंक यू जो यानी कि फर्क तो नहीं आया जीर जबर नहीं कोई फर्क नहीं आया थैंक यू मैं सच्ची मुची हाँ जी थोड़ी पूछना चाहना कि शर्ट कितों ली थी हाँ ए ब्लू शर्ट इस कोट का कंट्रास्ट और टाई भी बिल्कुल डिफरेंट सर और मुंह बिल्कुल ही डिफरेंट हाँ सर
ਕਿਉਂਕਿ ਜਿਹੜੀ ਮੂੰਹ ਤੇ ਗੱਲ ਹੋਵੇ ਨਾ ਡਿਫਰੈਂਟ ਹੁੰਦੀ। ਟਾਈ ਲਾ ਕੇ ਤੁਸੀਂ ਲੰਡੇ ਦੇ ਅੰਪਾਇਰ ਲੱਗਣ ਦਾ ਹੈ। ਇਹ ਹੈਗਾ ਯਕਨਾ ਸ਼ੁੱਧ 200 ਸ਼ੁੱਧ ਸ਼ੁੱਧ ਮੰਗਲ ਬੁੱਧ। ਸਟਾਈਲ ਤੁਹਾਡਾ ਸ਼ੁਰੂ ਤੋਂ ਬੜਾ ਡਿਫਰੈਂਟ ਰਿਹਾ ਜੀ, ਬੜਾ ਜੀ। ਤੁਹਾਡੀ ਆਈਟਮਸ, ਤੁਹਾਡੀ ਪਰਫਾਰਮੈਂਸ ਪੂਰੀ ਦੁਨੀਆ ਨੇ ਵੇਖੀ ਹੈ। ਮੈਂ ਅੱਜ ਉਸ ਅੱਲਾ ਰੱਖਾ ਪੈਪਸੀ ਨੂੰ ਬੁਲਾਉਣਾ ਚਾਹ ਰਿਹਾ ਜਿਹਨੇ ਸਟਰਗਲ, ਜਿਹਨੇ ਜਦੋਂ ਛੋਟਾ ਸੀ ਬਚਪਨ 'ਚ ਹੋਏ ਹੋਏ, ਉਹਦੀ ਇੰਸਪਾਇਰੇਸ਼ਨ ਕੀ ਸਨ, ਕਿਹੜੇ ਕਿਹੜੇ ਲੋਕਾਂ ਤੋਂ ਮੁਤਾਸਰ ਹੁੰਦਾ ਸੀ ਬਸ, ਅਤੇ ਕੀ ਸੋਚਦਾ ਸੀ ਕਿ ਯਾਰ ਮੈਂ ਇਹ ਬਣਾਂਗਾ। ਬਣਨਾ ਕੀ ਚਾਹ ਰਹੇ ਸੋ, ਕੁਛ ਸ਼ੁਤਰ ਮੁਰਗ ਬਣਨਾ ਚਾਹ ਰਹੇ ਸੋ? ਮੁਰਗ ਸ਼ੁਤਰ ਮੁਰਗ ਸ਼ੁਤਰ ਮੁਰਗ ਯਾਨੀ ਉਹਦਾ ਪੁੱਠਾ। ਵਾਹ, ਮੈਂ ਕਿਉਂਕਿ ਮੈਂ ਸਰ ਸਟਰਗਲ ਬੜੀ ਕੀਤੀ। ਅੱਛਾ ਜੀ। ਮੈਂ ਸਲਮੇ ਸਿਰ ਦਾ ਵੀ ਕੰਮ ਸਿੱਖਿਆ। ਅੱਛਾ। ਹਾਂਜੀ, ਫਿਰ ਮੈਂ ਨਾ ਕੰਮ ਤੋਂ ਨੱਸ ਜਾਂਦਾ ਸਾਂ ਅਤੇ ਅੱਬੂ ਜੀ ਨੇ 500 ਰੁਪਈਆ ਲੈ ਕੇ ਮੈਨੂੰ ਕਲੀਨਾਂ ਦੇ ਕੰਮ 'ਤੇ ਪਾਤਾ ਦੇ ਕੇ। ਹਾਂਜੀ, ਨਹੀਂ ਕੰਮ 500 ਲੈ ਕੇ ਮਾਲਕਾਂ ਕੋਲੋਂ। ਅੱਛਾ। ਕਿ ਨੱਸਦਾ ਬੜਾ, ਇਹ ਠੀਕ ਕਰ ਦੇਣਗੇ। ਅੱਛਾ ਬਾਈ ਨੇ ਤੁਹਾਨੂੰ 500 ਦਾ ਵੇਚਤਾ? ਵੇਚਤਾ, ਯਾਨੀ ਕਿ ਯਕੀਨ ਕਰੋ ਕਿ ਇੰਨੀ ਕੁ ਮੇਰੇ ਅੱਲਾ ਨੇ, ਕਿਉਂਕਿ ਤੁਸੀਂ ਜਦੋਂ ਸਟਰਗਲ ਮਿਹਨਤ ਕਿਸੇ ਦਾ ਨੁਕਸਾਨ ਨਹੀਂ ਕਰੋਗੇ ਤਾਂ ਅੱਲਾ ਪਾਕ ਕੋ ਤੁਹਾਡੀ ਮਦਦ ਕਰਨਗੇ। ਅਤੇ ਮੈਂ ਕੰਮ ਤੋਂ ਨੱਸ ਜਾਣਾ, ਕਲੀਨਾਂ ਦਾ ਕੰਮ। ਹਾਂਜੀ, ਕਲੀਨਾਂ ਦਾ ਕੰਮ। ਉਹ ਮੈਂ ਕਿਹਾ ਬਾਜੀ ਨਹੀਂ ਮੈਂ ਕਰ ਸਕਦਾ, ਮੈਂ ਫਨਕਾਰ ਹੈ, ਮੇਰਾ ਜ਼ਹਿਨ ਹੈ, ਤੁਹਾਡੀ ਮਿਹਰਬਾਨੀ ਹੈ। ਉਦੋਂ ਮੈਂ ਹੈਗਾ ਸਾਂ ਬੱਚਾ ਸਾਂ 8-9 ਸਾਲ ਦਾ, ਤੇ ਜਤਿੰਦਰ ਦੀਆਂ ਫਿਲਮਾਂ ਬੜੀਆਂ ਵੇਖਦਾ। ਜਤਿੰਦਰ ਦੀਆਂ? ਜਤਿੰਦਰ ਨੂੰ ਇਸ ਗੱਲ ਦਾ ਪਤਾ ਸੀ? ਨਹੀਂ, ਉਹਨੂੰ ਨਹੀਂ ਪਤਾ ਸੀ। ਜਦੋਂ ਪਤਾ ਹੁੰਦਾ ਤੇ ਮੈਨੂੰ ਕਹਿੰਦਾ ਬਹਿ ਜਾ ਆਰਾਮ ਨਾਲ। ਲੇਕਿਨ ਉਸ ਗਾਣੇ ਤੇ ਮੈਂ ਡਾਂਸ ਡੂਸ ਕਰਨਾ। ਅੱਛਾ। ਉਹ ਗਾਣੇ ਕੈਦੀ ਫਿਲਮ, ਕਮਲ ਮਾਧੂਰੇ ਮਾਧੂਰੇ ਚਾਪਲ ਤੇਰਾ ਰੰਗ ਦਰਕਾ ਦਿਨ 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 ਤਾ ਸੁੰਦਰੀ। ਇਹ ਗਾਣੇ ਤੇ ਮੈਂ ਪਰਫਾਰਮ ਕਰਨਾ ਸਾਂ ਤੇ ਉਹ ਜੀ ਫਿਰ ਮੈਨੂੰ, ਮੈਂ ਦੌੜ ਜਾਂਦਾ ਸਾਂ ਤੇ ਸ਼ਬਰਾਤ ਹੋਵੇ ਤੇ ਮੈਨੂੰ ਨਾ ਉਸਤਾਦ ਫੜ ਕੇ ਲੈ ਆਇਆ ਦਾਤਾ ਸਾਹਿਬ। ਯਕੀਨ ਕਰੋ ਕਿ ਮੈਂ ਇੰਨੀ ਸਟਰਗਲ ਕੀਤੀ, ਮੈਂ ਦਾਤਾ ਸਾਹਿਬ ਪੌੜੀਆਂ 'ਚ ਵੀ ਸੁੱਤਾ, ਮੈਂ ਕਬਰਸਤਾਨਾਂ 'ਚ ਵੀ ਸੁੱਤਾ। ਬੱਬੂ ਸਾਹਿਬ ਦੀ ਤੇ ਮੇਰੇ ਨਬੀ ਦੇ ਸਦਕੇ ਅਲਬੇਲਾ ਸਾਹਿਬ ਨੇ ਮੈਨੂੰ 100 ਰੁਪਇਆ ਦਿੱਤਾ ਇਨਾਮ, ਖੁਦਾ ਜਾਣਦਾ ਜੀ। ਬੜੀ ਗੱਲ ਹੈ, ਮੈਂ ਬੜਾ ਵੱਡਾ ਇੱਕ ਸ਼ੋਅ ਸੀ ਉੱਥੇ, ਨਸੀਬੋ ਲਾਲ ਵੀ ਹੈ ਜੀ, ਖਲੀਲ ਐਦਰ ਨੇ ਕੱਪੜੇ ਬਦਲ ਕਰ ਜਾਊਂ ਕਹਾ, ਮੈਂ ਕਿਹਾ ਕਿਤੇ ਨਿਕਲ ਜਾ ਅਤੇ ਉੱਥੇ ਸ਼ੋਅ ਮੈਂ ਕੀਤਾ। ਆਹਿਸਤਾ ਆਹਿਸਤਾ ਬੜੀ ਸਟਰਗਲ ਕੀਤੀ ਅਤੇ ਮੈਨੂੰ ਨਾ ਅਖੀਰ ਕੀ, ਮੈਂ ਤੁਹਾਨੂੰ ਦੱਸ ਰਿਹਾ ਕਿ ਕਲੀਨਾਂ ਦੇ ਕੰਮ ਦਾ ਉਸਤਾਦ ਮੈਨੂੰ ਫੜ ਕੇ ਲੈ ਆਇਆ ਅਤੇ ਅੰਦਰ ਟੈਚੀ ਬਣਦੇ ਸਨ, ਟੈਚੀ। ਅੱਛਾ। ਕਲੀਨਾਂ ਵੀ ਬਣਦੇ ਪਏ, ਕਲੀਨ ਵੀ ਖੱਡੀਆਂ ਵੀ ਲੱਗੀਆਂ ਨੇ, ਨਾਲ ਟੈਚੀ ਦਾ ਵੀ ਸਮਾਨ ਪਿਆ, ਟੈਚੀ ਨਵੇਂ ਬਣਦੇ ਸਨ ਐਡੇ ਐਡੇ, ਯਾਨੀ ਕਿ 3 ਕਿਲੋ ਕੱਪੜੇ ਜ਼ਿਆਦਾ ਵਿੱਚ ਪੈ ਗਏ ਨੇ ਤਾਂ ਉਹਦਾ ਪੂਰਾ ਮੂੰਹ ਪਾੜ ਗਿਆ ਤਾਂ ਉਹ ਟੈਚੀ, ਅਤੇ ਲੱਕੜਾਂ ਦੇ ਅਮਾਰ ਲੱਗੇ ਨੇ ਫੱਟੀਆਂ, ਉਹ ਫੱਟੀਆਂ ਲੱਗਦੇ ਸਨ ਅਤੇ ਉਹ ਮੈਨੂੰ ਸਾਦ ਫੜ ਕੇ ਲੈ ਆਇਆ ਅਤੇ ਮੈਨੂੰ ਮਾਰਦਾ ਬੜੇ ਸਨ, ਬੜਾ ਮਾਰਦੇ ਸਨ ਮੈਨੂੰ, ਮੁੱਢੀ ਪਾਈ, ਮੁੱਢੀ ਨੂੰ ਸੰਗਲ ਪਾਇਆ, ਇੱਕ ਪੈਰ 'ਚ ਕੜਾ ਪਾਇਆ ਅਤੇ ਇੱਕ ਮੈਂ ਮੁੱਢੀ ਉੱਤੇ ਚੁੱਕੀ ਅਤੇ ਖੁਦਾ ਜਾਣਦਾ ਜੀ। ਅਤੇ ਮੈਨੂੰ ਘਰ ਮਿਲਾਉਣ ਲਈ ਲੈ ਕੇ ਜਾ ਰਹੇ ਨੇ, ਸ਼ਬਰਾਤ ਦੀ ਰਾਤ ਹੋਵੇ ਅਤੇ ਮੈਂ 6-7 ਸਾਲ ਦਾ, ਉਹ ਮੈਨੂੰ ਉਹਨਾਂ ਨੇ ਡੱਕਤਾ ਅੰਦਰ ਕਮਰੇ 'ਚ ਕਿ ਨੱਸ ਜਾਂਦਾ। ਅੱਬੂ ਮੇਰੇ ਕਹਿੰਦੇ ਇਹਦਾ ਢਾੜੀ ਬੁਣਾ ਕੱਢੋ, ਇਹ ਜਿਹੜਾ ਬਣਿਆ ਫਨਕਾਰ ਹੈਂਜੀ, ਉਹਨਾਂ ਨੇ ਮੈਨੂੰ ਅੰਦਰ ਐਡਾ ਜਿਹਾ ਕਮਰਾ ਸੀ, ਮੈਨੂੰ ਡੱਕਤਾ ਅਤੇ ਬਾਹਰ ਪਟਾਕੇ ਵੱਜਣ ਅਤੇ ਮੇਰਾ ਦਿਲ ਕਵੇ ਮੌਲਾ ਮੈਂ ਵੀ ਜਾਵਾਂ ਬਾਹਰ, ਮੈਂ ਵੀ ਬਾਲਾਂ, ਮੈਂ ਵੀ ਚਲਾਵਾਂ ਪਟਾਕੇ ਛੁਰਲੀਆਂ ਹੈਂਜੀ। ਲੇਕਿਨ ਕਿੱਥੋਂ ਉਹ ਮੈਂ ਅੰਦਰ ਵੇਖਿਆ ਸੀ ਕਿ ਕਤੀਰਾ ਪਿਆ ਸੀ, ਕਤੀਰਾ ਲੋਹਿਆ ਕੱਟਣ ਵਾਲਾ, ਹਾਂਜੀ। ਅਤੇ ਮੈਂ ਸੋਚਿਆ, ਮੈਂ ਕਿਹਾ ਮੈਂ ਜਾਲੀ ਕੱਟ ਕੇ ਅਤੇ ਨਿਕਲ ਜਾਵਾਂਗਾ। ਅੱਛਾ। ਉਹ ਮੈਂ ਜੀ ਹੁਣ ਕੀ ਕੀਤਾ, ਰਾਤ ਦਾ ਟਾਈਮ ਹੈ ਅਤੇ ਹੁਣ ਮੈਂ ਇਕੱਲਾ ਹੀ ਅੰਦਰ ਹੋਏ ਹੋਏ, ਅਤੇ ਹੁਣ ਮੈਂ ਨਾ ਕਤੀਰਾ ਫੜਿਆ ਅਤੇ ਮੈਂ ਜਾਲੀ ਕੱਟਣੀ ਸ਼ੁਰੂ ਹੋ ਗਿਆ। ਉੱਧਰੋਂ ਮੇਰੇ ਅੱਬਾ ਜੀ ਅਤੇ ਮਾਲਕ ਜਿਹੜੇ ਸਨ ਕਰਹਾਨੇ ਦੇ, ਉਹ ਮੈਨੂੰ ਲੈਣ ਆ ਰਹੇ ਨੇ, ਚੱਲ ਯਾਰ ਬਾਲ ਹੈਗਾ ਜਾ ਕੇ ਪਟਾਕੇ ਪਟੂਕੇ ਚਲਾਵੇ, ਚਲੋ ਉਹ ਵੀ ਖੁਸ਼ ਹੋ ਜਾਏਗਾ। ਤੁਸੀਂ ਉੱਧਰੋਂ ਉਹ ਹਾਲੀ ਅੰਦਰ ਵੜਨ ਡੇ ਨੇ ਅਤੇ ਮੈਂ ਫਟਾਫਟ ਜਾਲੀ ਨਾਲ ਲਾ ਕੇ ਅਤੇ ਨਿੱਕੇ ਨਿੱਕੇ ਫੇਰ ਉਹਦੇ ਨਾਲ ਨਾ ਉਹਨੂੰ ਜੈਨ ਕਰਤਾ, ਜੋੜਤਾ ਜੋੜਤਾ, ਉਹ ਜੋੜਤਾ ਅਤੇ ਭਾਅ ਜੀ ਉਹਨੂੰ ਲੈਣ ਆਏ ਨੇ ਅਤੇ ਕਰਕੇ ਮਤਲਬ ਚੱਲੇ ਨੇ ਅਤੇ ਇੱਕ ਬੰਦੇ ਦਾ ਧਿਆਨ ਪੈ ਗਿਆ ਜਾਲੀ ਯਾਰ। ਅੱਛਾ। ਉਹਨੇ ਕਿਹਾ ਜਾਲੀ ਕਿੰਨੇ ਪਾੜੀ, ਉਹਨੇ ਕਿਹਾ ਉਹ ਨਹੀਂ ਪਾੜੀ ਅਤੇ ਭਾਅ ਜੀ ਮੇਰਾ ਫਿਰ ਉਹ ਹੀ ਬਲੱਡ ਲੋ ਅਤੇ ਬਸ ਅੱਲਾ ਲੋਕ ਕਿ ਮੈਨੂੰ ਉਹਨਾਂ ਨੇ ਫਿਰ ਕਿਹਾ ਇੱਥੇ ਹੀ ਰਹੋ ਸਾਰੀ ਰਾਤ, ਫਿਰ ਮੈਂ ਸਜ਼ਾ ਦੇ ਤੌਰ 'ਤੇ ਫਿਰ ਮੈਂ ਉੱਥੇ ਰਿਹਾ ਅਤੇ ਸੁਬਾਹ ਹੋਈਏ ਅਤੇ ਮੈਨੂੰ ਕਹਿੰਦੇ ਜਾ ਏ ਤੋ ਫੱਟੀ ਆਪਣੇ ਮਤਲਬ ਦੀ ਲੱਭ ਕੇ ਲਿਆ ਅਤੇ ਤੂੰ ਨਾਲ ਇੱਥੇ ਤੈਨੂੰ ਮਾਰਨੀਆਂ ਨੇ ਅਤੇ ਨਾਲੇ ਉਹਨਾਂ ਨੇ ਇੱਕ ਗਾਣਾ ਲਾ ਦਿਆ, ਐਡੀ ਕੋਈ ਟੇਪ ਹੁੰਦੀ ਸੀ ਹੈ ਜੀ, ਉਹ ਐਡੇ ਬਦਤਮੀਜ਼, ਮੈਂ ਛੋਟੀ ਜਿਹੀ ਥੱਲੇ ਫੱਟੀ ਕੱਢਣੀ, ਅਮਾਰ ਲੱਗੇ ਸਨ, ਮੈਂ ਛੋਟੀ ਜਿਹੀ ਫੱਟੀ ਕੱਢਣੀ ਕਿ ਮੈਂ ਦਰਦ 'ਚ ਘੱਟ ਹੋਵੇ, ਖੁਦਾ ਜਾਣਦਾ ਜੀ। ਮੈਂ ਉਹਨਾਂ ਉਸਤਾਦ ਨੂੰ ਕਰਕੇ ਮੈਂ ਕਿਹਾ ਜੀ ਉਸਤਾਦ ਜੀ ਲਓ ਇਹ ਫੱਟੀ,
तो उन्होंने गाना लाता तो गाना लाया टेप च तो उदो गाना किड़ा लाता है जिन्ना तेरी मर्जी नचा बेलिया। अच्छा वो ला के फिर फैंटी हाँ जी फैंटी पै रही अं मारदा पे फटियाँ फाड़ ओए जिन्ना को मेरे को हेगा सी गान नचना तो मैं उन्ना को बेली नचा के नच नुच के वहाया। उस्ताद बड़ा जालम और शौकीन मिजाज है। हाँ, हाँ, आप देखो बड़ी का क्या लेवल होगा उस बंद क्या जहन में उस बंदे के चल रहा होगा यार आप चेक करो। नहीं तो वाले साहब तो मैं ना फिर ना मैं दाता साहब एक बार फिर नस गया तो दाता साहब मैं फिर ना पाया तो मेरे उस्ताद ने मैं फड़न लगा तो मैं पुलिस के पैरी पै गया मैं सरकार मैं अगवा कर लगा 6 साल दस हाँ मैं अगवा कर लगा और मैं क्या चलो इन्हू ले जाएंगे मैं छड़ देंगे लै गए तो मैंने भी कहते चल अच्छा मम्मी हूँ जाग बैठ। अच्छा पहली बार तुम जो परफॉर्म किया तो यकीन होया कि यार मैं कुछ बन सकना तो कि आइटम की सर मैं आइटम नहीं की मैं ना मुरातब अली बजमा के जान लग पाया। अच्छा मुरातब अली हाँ जी कोरस के उदो बजमा का बड़ा रिवाज होंगे कप मिलते सन गलिया महल होंगे सर प्रोग्राम मैं पिछे कोरस के बहना और मैं मुनवर साहब अल्लाह बख्शे मर गए ने उन्होंने जाना सा उतो फिर मुरातब अली की टीम का ध्यान पिया मेरे तो कहते साढ़े ना आ जा मैं क्या अच्छा जी मैं उन्होंने चला गया सर से रात ना था पांडे भाई आँधी बजे 200 रुपया देता 150 देता 300 देता मैं बड़ा लंगर लगा शुक्र उस दौर से शो परफॉर्म पहला उत्थे फिर भा जे दी फैज अल्लाह जनता च कर दे भा ताहर की बोट वाला अच्छा अच्छा जेडे ताहर साहब ਜਿਹੜੇ ਲਤਾ ਨਾਲ ਵੀ ਵਜਾ ਰਹੇ ਨੇ ਵਾਜੇ ਦੇ ਕੋਲ ਬੈਠੇ ਨੇ ਅੱਲਾ ਉਹਨਾਂ ਨੂੰ ਜਨਤਾ ਚ ਕਾਰ ਦੇਵੇ ਪੰਜਾਬ ਦਾ ਬਹੁਤ ਵੱਡੇ ਆਦਮੀ ਡਾਕਟਰ ਸਾਹਿਬ ਜੀ ਬੜੇ ਵੱਡੇ ਉਹਨਾਂ ਨੇ ਮੈਨੂੰ ਵੇਖਿਆ ਉਹਨੇ ਕਿਹਾ ਨਾਲ ਜੁਗਤਬਾਜ਼ੀ ਹੋ ਰਹੀ ਹੈ ਤੋ ਕਹਿੰਦਾ ਬੱਚਾ ਤੇਜ਼ ਹੈਗਾ ਯਾਰ ਇਹਨੂੰ ਇਹਨੂੰ ਆਪਣੇ ਦਫ਼ਤਰ ਲੈ ਆਈ। ਅੱਛਾ ਉਹਨੇ ਮੈਨੂੰ ਕਿਹਾ ਫੜ ਘਾਟ ਅਤੇ ਸਾਡੇ ਦਫ਼ਤਰ ਪੰਜਾਬ ਗੁਰੂ ਪਾ ਮੈਂ ਕਿਹਾ ਅੱਛਾ ਜੀ ਮੈਂ ਚਲਾ ਗਿਆ ਜੀ ਉਹ ਮੈਂ ਨਾ ਉਹਨਾਂ ਦਾ ਸਮਾਨ ਸੌਣ ਸੂਣ ਚੁੱਕਣਾ ਸਫਾਈਆਂ ਕਰਨੀਆਂ ਸਟੇਜ 'ਤੇ ਸਮਾਨ ਲਾਉਣਾ ਮਨੀਰ ਹੁਸੈਨ ਪਾਕਿਸਤਾਨ ਦਾ ਬਹੁਤ ਵੱਡਾ ਨਾਮ ਮਸੂਰ ਰਾਣਾ ਸਾਹਿਬ ਫਿਰ ਸਮੀਨਾ ਇਕਬਾਲ ਸਾਹਿਬਾ ਉਹ ਗਾਉਂਦੇ ਸਨ ਹੋਰ ਬੜੇ ਫਨਕਾਰ ਉਹਨਾਂ ਨੇ ਗਾਣਾ ਅਤੇ ਮੈਂ ਉਹਨਾਂ ਨੂੰ ਪੈਸੇ ਚੁੱਕ ਕੇ ਉਹਨਾਂ ਦੇਣੇ ਜਾਂਦੀ ਵਾਰੀ ਉਹਨਾਂ ਕੋਈ 200 ਦੇ ਰਹੇ ਕੋਈ ਮੈਨੂੰ ਕੋਈ 300 ਦੇ ਰਹੇ ਉਹ ਭਾ ਤਾਹਰ ਆਪ ਕਹਿ ਦਿੰਦੇ ਸੀ ਹੈਲੋ ਮੈਡਮ ਹੈਲੋ ਚਾਚਾ ਮਨੀਰ ਸਾਹਿਬ ਬੱਚੇ ਨੂੰ ਅੱਛਾ ਜੀ ਉਹ ਮੁੰਡੇ ਜਾਂਦੇ ਮੈਂ ਵੇਖ ਰਿਹਾ ਮੈਂ ਕਿਹਾ ਯਾਰ ਬਾਬਾ 500-700 ਹਜ਼ਾਰ ਰੁਪਏ ਮੈਨੂੰ ਕੱਟਾ ਹੋ ਜਾਂਦਾ ਬਾਹਰ ਮੌਲਾ ਤੇ ਲੰਗਰ ਲਾ ਤਾ ਜੇ ਮੇਰਾ ਉਹ ਫਰਿੱਕ ਜਾਣਾ ਅਤੇ ਮੈਂ ਨਾ ਉਹਨਾਂ ਨਾਲ ਸਮਾਨ ਲੈ ਕੇ ਗਿਆ ਵਾਂ ਤਾਹਰ ਸਾਹਿਬ ਨਾਲ ਅਤੇ ਠੋਕਰ 'ਤੇ ਸ਼ੋਅ ਸੀ ਅਤੇ ਉੱਥੇ ਕੋਈ ਫਨਕਾਰ ਨਹੀਂ ਪਹੁੰਚਿਆ ਅਤੇ ਸ਼ੋਅ ਬੜਾ ਵੱਡਾ ਅਸੀਂ ਜਾਣ ਕੇ ਇੰਨੇ ਕੁ ਬੈਠੇ ਨੇ ਲੋਕ ਉਹ ਪੈਲੀ ਦੇ ਵਿੱਚ ਇੱਕ ਗੰਨੇ ਨਾਲ ਪਰੌਂਠਾ ਖਾਣ ਵਾਲੇ ਇਹੋ ਜਿਹੇ ਲੋਕ ਹੋਏ ਹੋਏ ਹੋ ਜਿਹਨਾਂ ਨੂੰ ਪਤਾ ਨਹੀਂ ਪਰਾਲੀ 'ਤੇ ਬੈਠੇ ਨੇ ਇੱਕੋ ਜਿਹੇ ਹੋ ਕੇ ਅਤੇ ਉੱਥੇ ਹੁਣ ਆਰਟਿਸਟ ਲੇਟ ਪਹੁੰਚੇ ਨੇ ਤਾਂ ਮੈਨੂੰ ਭਾ ਤਾਹਰ ਸਾਹਿਬ ਕਹਿੰਦੇ ਕਿ ਉਹ ਪੈਪਸੀ ਇੱਕ ਗਾਣਾ ਸੁਣਾ ਦੇ ਮੈਂ ਕੰਬਾ ਮੈਂ ਕਿਹਾ ਜੀ ਮੇਰੇ ਕੋਲ ਤਾਂ ਨਹੀਂ ਗਾਇਆ ਜਾਣਾ ਕਾਹਦੀ ਬਦਤਮੀਜ਼ਾ ਮੈਂ ਕਿਹਾ ਅੱਛਾ ਜੀ ਲਿਆਓ ਫਿਰ ਉਹ ਫਿਰ ਮੈਂ ਇੱਕ ਗਾਣਾ ਉਹਨੇ ਮੇਰੇ ਕੋਲ ਸੁਣਿਆ ਸੀ ਅਤੇ ਮੈਂ ਸੁਣਾ ਦਿੱਤਾ ਮੈਂ ਉਹ ਮੈਂ ਇਹੋ ਜਿਹਾ ਸੁਣਾਇਆ ਕਿ ਪਬਲਿਕ ਮੇਰੇ ਨਾਲ ਬੜਾ ਪਿਆਰ ਕਰਨ ਲੱਗ ਪਈ ਚੌਧਰੀ ਵੀ ਵਿੱਚ ਹੀ ਵਾਹ ਜੀ ਤੋ ਗਾਣਾ ਸੀ ਦਰਿਆ ਵੀ ਤੱਤੀ ਦਿਆ ਟੋਲਿਆ ਓਏ ਮੈਨੂੰ ਤਾਂਗਾ ਤੇਰੀਆਂ ਵੀ ਤੱਤੀ ਦਿਆ ਟੋਲਿਆ ਓਏ ਕਿੱਥੋਂ ਸਿੱਖਿਆ ਈ ਸੱਜਣਾ ਰੋਲਣਾ ਓਏ ਮੈਨੂੰ ਤਾਂਗਾ ਤੇਰੀਆਂ ਵੀ ਤੱਤੀ ਦਿਆ ਟੋਲਣਾ ਇਸ਼ਕ ਵਾਲੀ ਤਕੜੀ ਨੂੰ ਚੌਕ ਨਹੀਂ ਮਾਰੀ ਦੀ ਉਹ ਚੌਕ ਨਹੀਂ ਮਾਰੀ ਦੀ ਅਸਾ ਪਿਆਰ ਚ ਘੱਟ ਨਹੀਂ ਤੋਲਣਾ ਮੈਨੂੰ ਤਾਂਗਾ ਤੇਰੀਆਂ ਆਵ ਤੱਤੀ ਦਿਆ ਟੋਲਿਆ ਮੈਨੂੰ ਤਾਂਗਾ ਤੇਰੀਆਂ ਆਵ ਤੱਤੀ ਦਿਆ ਟੋਲਣਾ ਮੈਨੂੰ ਲਾ ਤੇ ਜੀ ਮੈਨੂੰ ਬੜੇ ਪੈਸੇ ਹੋਏ ਉੱਥੇ ਤਕਰੀਬਨ ਸਸਤਾ ਜ਼ਮਾਨਾ ਸੀ ਮੈਨੂੰ 7-8-10 ਹਜ਼ਾਰ ਰੁਪਇਆ ਹੋ ਗਿਆ ਉਸ ਦੌਰਾਨ ਮੈਂ ਨਸ ਨਸ ਕੇ ਵਿੱਚ ਮੈਂ ਨਾਲੇ ਕੰਬਾਂ ਨਾਲੇ ਮੇਰਾ ਹੱਥ ਵੀ ਆਈਏ ਕਰੇ ਅਤੇ ਮੈਨੂੰ ਤਾਹਰ ਸਾਹਿਬ ਕਹਿੰਦੇ ਬਸ ਟੈਨਸ਼ਨ ਨਾ ਲੈ ਤੋ ਉਹਨਾਂ ਚਿੰਨ ਫਿਰ ਆਰਟਿਸਟ ਆ ਗਏ ਹੌਲੀ ਹੌਲੀ ਫਿਰ ਅਤੇ ਉੱਥੋਂ ਤੁਹਾਡੇ ਫਨ ਦਾ ਆਗਾਜ਼ ਪ੍ਰੋਪਰ ਹੋਇਆ ਹਾਂਜੀ ਤੁਹਾਡੇ 'ਤੇ ਧਿਆਨ ਪਿਆ ਗਿਆ ਅੱਲਾ ਰੱਖਾ ਬੜਾ ਖੂਬਸੂਰਤ ਆਰਟਿਸਟ ਹਾਂਜੀ ਹਾਂਜੀ ਧਿਆਨ ਇੰਨਾ ਨਹੀਂ ਪਿਆ ਆਰਟਿਸਟ ਸਿਰਫ ਆਰਟਿਸਟ ਖੂਬਸੂਰਤ ਚਲੋ ਕੋਈ ਗੱਲ ਨਹੀਂ ਹੁਣ ਮੈਂ ਇੰਨੀ ਕਰੀਮ ਲਾ ਲਵਾਂ ਤੋਬਾ ਜੀ ਅਤੇ ਅੱਛਾ ਯਾਨੀ ਕਿ ਕਿੱਸਾ ਮੁਖਤਸਰ ਇਹ ਕਿ ਉਸ ਸਟਰਗਲ ਦੇ ਪੀਰੀਅਡ ਤੋਂ ਬਾਅਦ ਤੁਹਾਡੀ ਸ਼ਨਾਖਤ ਅੱਲਾ ਜਸੀਬ ਕਰੇ ਤਾਹਿਰ ਸਾਹਿਬ ਹਾਂਜੀ ਸਾਡੇ ਬੜੇ ਬਹੁਤ ਵੱਡੇ ਮਿਊਜ਼ੀਸ਼ੀਅਨ ਹੋਏ ਉਹਨਾਂ ਨੇ ਜੇਦੀ ਫੈਜ਼ ਜੇਦੀ ਸਾਹਿਬ ਠੀਕ ਹੈ ਜੀ
ਉਹਨਾਂ ਨੇ ਫਿਰ ਮੈਨੂੰ ਬੱਬੂ ਸਾਹਿਬ ਨੇ ਬੜਾ ਪਿਆਰ ਕੀਤਾ। ਵਾਹ ਵਾਹ ਅੱਲਾ ਜਾਣਦਾ। ਅੱਛਾ ਤੁਹਾਡੀ ਆਈਟਮ ਇੱਕ ਹਿੱਟ ਹੋਈ ਮਾਈਕਲ ਜੈਕਸਨ। ਹਾਂਜੀ ਮਾਈਕਲ ਜੈਕਸਨ। ਉਹ ਕਦੋਂ ਹੋਈ ਉਹ ਤੁਸੀਂ ਆਪ ਤੁਹਾਡੀ ਆਪਣੀ ਕ੍ਰੀਏਟ ਕੀਤੀ? ਮੇਰੀ ਆਪਣੀ ਆਈਟਮ ਮਾਈਕਲ ਜੈਕਸਨ ਉਹਦਾ ਛੋਟਾ ਭਰਾ ਸਾਈਕਲ ਜੈਕਸਨ ਉਹ ਫਿਰ ਮੈਂ ਕਰਨਾ ਸਾਂ ਅਤੇ ਉਦੋਂ ਹੋ ਗਿਆ ਸੀ ਕੰਮ ਸ਼ੁਰੂ ਹੋ ਗਿਆ ਸੀ ਅਤੇ ਉਦੋਂ ਟਿਕਟ ਸ਼ੋਅ ਚੱਲਦੇ ਸਨ ਥੀਏਟਰਾਂ ਦੇ ਵਿੱਚ। ਅੱਛਾ ਜੀ। ਹਾਂਜੀ ਅਤੇ ਅੱਲਾ ਪਾਕ ਜ਼ਿੰਦਗੀ ਦੇਵੇ ਸਖੀ ਸਰਵਰ ਸਾਹਿਬ ਉਹ ਮੈਨੂੰ ਬੜਾ ਪਿਆਰ ਕਰਦੇ ਨੇ ਮੈਂ ਬੜਾ ਕੰਮ ਉਹਨਾਂ ਨਾਲ ਕੀਤਾ ਅਤੇ ਜਦੋਂ ਮੈਂ ਉਹ ਫਿਰ ਉੱਥੇ ਮੈਂ ਮਹਿਫਲ ਥੀਏਟਰ ਆਏ ਹਾਏ ਹੈ ਮੈਨੂੰ ਕੋਈ ਨਹੀਂ ਜਾਣਦਾ ਮੈਂ ਕਬਰਸਤਾਨ ਸੁੱਤਾਂ ਅਤੇ ਉੱਥੇ ਇੱਕ ਦੋਸਤ ਆਇਆ ਕਿ ਚੱਲ ਯਾਰ ਉੱਥੇ ਬੜਾ ਵੱਡਾ ਸ਼ੋਅ ਹੋ ਰਿਹਾ ਅਤੇ ਰੱਖੇ ਚੱਲ ਤੂੰ ਇੱਥੇ ਵੱਖਰੇ ਤੂੰ ਤਾਂ ਪਾਗਲ ਹੈ ਯਾਰ ਨਾਤ ਪੜ੍ਹਨਾ ਪੈ ਤਾਂ ਠੀਕ ਹੈ ਨਾਤਾਂ ਪੜ੍ਹ ਲਈਆਂ ਹੁਣ ਵਿਹਲਾ ਹੋ ਗਿਆ ਅਤੇ ਲਾ ਦਲੀਏ ਅਤੇ ਚੱਕਰ ਲਾ ਆਈ ਮੈਂ ਜੀ ਉਹ ਪੈਂਡਲ ਫੜੀ ਕਿਸੇ ਕੋਲੋਂ ਸ਼ਲਟ ਕਿਸੇ ਕੋਲ ਅੱਛਾ ਹਾਂ ਇੰਝ ਮੈਂ ਚਲਾ ਗਿਆ ਨਾਲ ਉਹਦੇ ਅਤੇ ਮੈਂ ਗਿਆ ਮੈਂ ਤਾਂ ਅੱਗੇ ਸੁਹੇਲ ਅਹਿਮਦ ਸਾਹਿਬ ਬੱਬੂ ਸਾਹਿਬ ਸਖੀ ਸਾਹਿਬ ਸਾਰੇ ਹੁਣ ਮੈਂ ਅਤੇ ਇਹਨਾਂ ਬੱਬੂ ਸਾਹਿਬ ਨੂੰ ਜਾਣਦੇ ਸਨ ਸੁਹੇਲ ਸਾਹਿਬ ਨੂੰ ਨਹੀਂ ਇੰਨਾ ਜਾਣਦੇ ਸਨ ਸਖੀ ਸਾਹਿਬ ਹੀ ਨਹੀਂ ਅਤੇ ਹੁਣ ਅੰਦਰ ਐਂਟਰੀ ਕਿਸੇ ਦੀ ਨਹੀਂ ਹੋ ਰਹੀ ਅਮਾਨੁੱਲਾ ਸਾਹਿਬ ਸਾਰੇ ਖਾਲਦ ਬਾਹਰ ਡਾਰ ਸਾਹਿਬ ਉਹ ਕੰਪੇਅਰ ਨੇ ਮਹਿਫਲ ਥੀਏਟਰ 'ਚ। ਅੱਛਾ ਸ਼ੋਅ ਹੋ ਰਿਹਾ। ਸ਼ੋਅ ਹੋ ਰਿਹਾ ਅੰਦਰ ਡਾਂਸ ਸ਼ੋਅ ਹੋ ਰਿਹਾ ਸਾਰੇ ਕੋਮੇਡੀ ਵੀ ਯੇ ਵੋ ਹੁਣ ਮੇਰੀ ਐਂਟਰੀ ਨਹੀਂ ਕੋਈ ਕਰਾ ਰਿਹਾ ਕਰਾ ਸਕਦਾ ਪਿਆ ਅਤੇ ਨਾ ਕੋਈ ਕਰਾ ਰਿਹਾ ਅਤੇ ਮੈਂ ਹਾਲੇ ਅੰਦਰ ਬਣਿਆ ਅਤੇ ਬੱਬੂ ਸਾਹਿਬ ਨੂੰ ਨਾ ਜਿਹੜਾ ਮੇਰੇ ਨਾਲ ਗਿਆ ਸੀ ਉਹ ਕਹਿੰਦਾ ਭਾਈ ਬੱਬੂ ਸਾਹਿਬ ਪੈਪਸੀ ਉਹ ਆਹੋ ਇਹ ਡਗਨੁ ਕਦਿਸ਼ ਠਹਿਰ ਜਾ ਸੁਹੇਲ ਸਾਹਿਬ ਪੈਪਸੀ ਦੀ ਐਂਟਰੀ ਉਹ ਸੁਹੇਲ ਸਾਹਿਬ ਕਹਿੰਦੇ ਉਹ ਕੀ ਕਰਵਾਉਣਾ ਯਾਰ ਇਹਦੇ ਕੋਲੋਂ ਬਿਸਤੀ ਨਾ ਕਰਵਾ ਦੇ ਸਖੀ ਸਾਹਿਬ ਵੀ ਕਹਿੰਦੇ ਯਾਰ ਬਿਸਤ ਨਾ ਹੋ ਜਾਏ ਸ਼ੋਅ ਐਡਾ ਵੱਡਾ ਕਿਤੇ ਹੋਰ ਹੀ ਨੁਕਸਾਨ ਨਾ ਹੋਏ ਉਹ ਬੱਬੂ ਸਾਹਿਬ ਨੇ ਕਿਹਾ ਮੇਰੀ ਜ਼ਿੰਮੇਵਾਰੀ ਹੈ ਸਿਰਫ 3 ਮਿੰਟ ਤੋਂ 5 ਮਿੰਟ ਬਸ ਮੈਂ ਕਹਿੰਦਾ ਤਾਂ ਜੋ ਕਹਿੰਦਾ ਬਸ ਛੱਡ ਦਿਓ ਉਹ ਸੁਹੇਲ ਸਾਹਿਬ ਨੇ ਮੈਨੂੰ ਕਿਹਾ ਹਾਂ ਬਈ ਕੀ ਕਰੇਗਾ ਵੀ ਤੂੰ ਮੈਂ ਕਿਹਾ ਜੀ ਅੱਧੀ ਡੱਬੀ ਖੁਸਰਾ ਕਹਿੰਦੇ ਅੱਧੀ ਡੱਬੀ ਖੁਸਰਾ ਉਹ ਪਹਿਲੀ ਗੱਲ ਹੀ ਬੜੀ ਅੱਛੀ ਕੱਢ ਕੇ 100 ਦਾ ਨੋਟ ਕਹਿੰਦਾ ਤੇਰੀ ਨਜ਼ਰ ਅੱਲਾ ਜਾਣਦਾ ਮੈਂ 100 ਰੁਪਏ ਖੀਸੇ ਮੇਰੀ ਮਿਹਰਬਾਨੀ ਹੁਣ ਮੈਨੂੰ ਅੱਗੇ ਨਾਲ ਕੌਣ ਨੇ ਆਬਦ ਖਾਨ ਸਾਹਿਬ ਆਬਦ ਖਾਨ ਸਾਹਿਬ ਹੀ ਸਟੇਜ 'ਤੇ ਨੇ ਖਾਲਦ ਅਬਾਸ ਡਾਰ ਸਾਹਿਬ ਬੈਠੇ ਨੇ ਅਗਲੀਆਂ ਲਾਈਨਾਂ 'ਚ ਅਤੇ ਆਬਦ ਖਾਨ ਸਾਹਿਬ ਕੰਪੇਅਰ ਨੇ ਹਾਏ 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 ਅਸੀਂ ਮੰਦਰ ਬਣਿਆ ਉਹਨਾਂ ਨੇ ਮੈਨੂੰ ਬੁਲਾਇਆ ਸਖੀ ਸਾਹਿਬ ਨੇ ਕਿਹਾ 3 ਮਿੰਟ ਬੱਚੇ ਨੂੰ ਯਾਰ ਇਹ ਕੌਣ ਹੈ ਬੁਲਾ ਲਓ ਅੱਛਾ ਜੀ ਲਓ ਜੀ ਅੱਲਾ ਰੱਖਾ ਪੈਪਸੀ ਮੈਂ ਜਾਂਦੇ ਬੈਠੇ ਨੇ ਵੱਡੇ ਫਨਕਾਰ ਸਾਰੇ ਬੈਠੇ ਨੇ ਮੈਂ ਕਿਹਾ ਜੀ ਇੱਕ ਆਈਟਮ ਸੁਣਾਵਾਂਗਾ ਅਤੇ ਆਈਟਮ ਹੈਗੀ ਅੱਧੀ ਡੱਬੀ ਖੁਸਰਾ ਇਹ ਉਹ ਖੁਸਰਾ ਜਿਹਦੀ ਦੋਵੇਂ ਲੱਤਾਂ ਨਹੀਂ ਗਈਆਂ ਮਜਬੂਰ ਖੁਸਰਾ ਪਿਸ਼ੌਰ ਗਿਆ ਉਹਨੇ ਲੱਤਾਂ ਰੱਖ ਲਈਆਂ ਬਾਕੀ ਵਾਪਸ ਭੇਜਤਾ ਅਤੇ ਉਹਨੂੰ ਨੱਚਣਾ ਪੂਰਾ ਆਉਂਦਾ ਤੂੰ ਕਿਵੇਂ ਨੱਚਣ ਡਿਆ ਹਾਏ ਹਾਏ ਅੰਗ ਅੰਗ ਫੜ ਕੇ ਅੰਗ ਅੰਗ ਫੜ ਕੇ ਮੇਰਾ ਵੇ ਕੱਖ ਕੰਡਾ ਨਾ ਰਵੇ ਤੇਰਾ ਸਿਰ ਤੁਹਾਡਾ ਬੱਟਾ ਮੇਰੇ ਲੈ ਗਿਆ ਹੁਸਨ ਇਸ਼ਕ ਨੂੰ ਕਹਿ ਗਿਆ ਵੇ ਮੈਨੂੰ ਦੂਰ ਇੱਥੋਂ ਲੈ ਜਾਵੇਗਾ ਹਾਏ ਅੰਗ ਅੰਗ ਉਹ ਆਈਟਮ ਮੇਰਾ ਖਤਮ ਹੋਇਆ ਅਤੇ ਮੈਂ ਬਾਹਰ ਆਇਆ ਅਤੇ ਸਖੀ ਸਾਹਿਬ ਨੇ ਮੈਨੂੰ 1000 ਰੁਪਏ ਦਿੱਤਾ ਕਿ ਵਾਹ ਵਾਹ ਯਾਰ ਬੱਚੇ ਕਮਾਲ ਹੈ ਅਤੇ ਅੰਦਰੋਂ ਮੈਨੂੰ ਤਕਰੀਬਨ 6000 ਰੁਪਏ ਅੰਦਰੋਂ ਹੋ ਗਿਆ ਹਾਲ ਚੋਂ ਖਾਲਦ ਬਾਸ ਡਾਰ ਸਾਹਿਬ ਉਹਨਾਂ ਨੇ ਮੈਨੂੰ 1000 ਰੁਪਏ ਦਿੱਤਾ ਅੱਗੇ ਬੈਠੇ ਜੀ ਆਪਣਾ ਰੱਖਾ ਸਾਹਿਬ ਅਸਦ ਕੈਫੀ ਸਾਹਿਬ ਵੱਲ ਜ਼ਰਾ ਚੱਲਦੇ ਹਾਂ ਇੱਕ ਦੋ ਸਵਾਲ ਕਰਕੇ ਫਿਰ ਦੁਬਾਰਾ ਤੁਹਾਡੇ ਲਾਉਂਦੇ ਹਾਂ ਮੈਂ ਪਿੱਛੇ ਬਹਿਣਾ ਨਹੀਂ ਨਹੀਂ ਜਾਣਾ ਸਰ ਅੱਜ ਆਪਣੇ ਚਲਾਉਂਦੀ ਹੈ ਗਾੜੀ ਤੁਸੀਂ ਉਹਦੇ ਤਰ੍ਹਾਂ ਨਾ ਮਾਯੂਸ ਸੱਪ ਵਾਂਗੂ ਬੈਠੋ ਇੰਝ ਅੱਛਾ ਜੀ ਕੈਫੀ ਸਾਹਿਬ ਆਪਕੇ ਬਾਰੇ ਮੈਂ ਇਹ ਬਾਤੇਂ ਬੜੀ ਮਸ਼ਹੂਰ ਹੈ ਕਿ ਆਪਕੋ ਫਿਲਮੇ ਦੇਖਣੇ ਕਾ ਬੜਾ ਹੀ ਕਰੇਜ਼ ਹੈ ਜੀ ਮੇਰਾ ਖਿਆਲ ਸ਼ਾਇਦ ਹੀ ਕੋਈ ਐਸੀ ਫਿਲਮ ਹੋਊਗੀ ਜੋ ਆਪਣੇ ਨਾ ਦੇਖੀ ਹੋ ਫਾਰਿਗ ਆਦਮੀ ਕੀ ਨਿਸ਼ਾਨੀ ਹੈ ਵੈਸੇ ਤੋ ਇਹ ਨਹੀਂ ਇਸ ਕਾ ਵੈਸੇ ਕਿਆ ਹੈ ਸ਼ੌਕ ਤੋ ਮੈਂ ਵੀ ਦੇਖਤਾ ਹੂੰ ਫਿਲਮ ਡਰਾਮਾਸ ਦੇਖਤਾ ਹੂੰ ਸ਼ੋਜ਼ ਦੇਖਤਾ ਹੂੰ ਟਾਈਮ ਮਿਲੇ ਜਬ ਵੀ ਆਪ ਬਹੁਤ ਜ਼ਿਆਦਾ ਫਿਲਮ ਦੇਖਤੇ ਹੈ ਵੋ ਅਬ ਮੈਂ ਬਤਾਤਾ ਹੂੰ ਕਈ ਘਰ ਹੋਤੇ ਹੈ ਜਹਾਂ ਪੇ ਸਿਆਸਤ ਡਿਸਕਸ ਹੋ ਰਹੀ ਹੋਤੀ ਹੈ ਮੁਲਕ ਹਾਲਾਤ ਡਿਸਕਸ ਹੋ ਰਹੇ ਹੋਤੇ ਗੁਰਬਤ ਡਿਸਕਸ ਹੋ ਰਹੀ ਮੇਰੇ ਘਰ ਮੈਂ ਸਿਰਫ ਫਿਲਮ ਡਿਸਕਸ ਹੋਈ ਹੈ ਵਾਹ ਮਤਲਬ ਨਾਸ਼ਤੇ ਪੇ ਵੀ ਹਮ ਫਿਲਮ ਡਿਸਕਸ ਕਰ ਰਹੇ ਹੈ ਦੁਪਹਿਰ ਕੇ ਖਾਣੇ ਮੈਂ ਫਿਰ ਰਾਤ ਮੈਂ ਹਮਨੇ ਕੌਨਸੀ ਫਿਲਮ ਦੇਖਣੀ ਹੈ ਉਸਕੇ ਬਾਅਦ ਫਿਰ ਵੋ ਫਿਲਮ ਅਗਲੇ ਡਿਸਕਸ ਹੋਣੀ ਹੈ ਅੱਛਾ ਫਿਲਮ ਮੈਂ ਦੇਖਤੇ ਕਿਆ ਹੈ ਆਮ ਆਦਮੀ ਜੋ ਫਿਲਮ ਦੇਖਤਾ ਹੈ ਵੋ ਫਿਲਮ ਕੀ ਆਪਣਾ ਫਿਲਮ ਕਾ ਮਿਊਜ਼ਿਕ ਫਿਲਮ ਕੇ ਆਰਟਿਸਟ ਫਿਲਮ ਕਾ ਸਬਜੈਕਟ
ये दो तीन चार कोई कॉमन चीज़ें होती हैं। बिल्कुल ऐसे ही आप फिल्म और तरह से देखते हैं? मैं म्यूजिकली भी देखता हूँ, मैं बेसिकली एंटरटेन होने के लिए देखता हूँ फिल्म। अच्छा। मैं किसी फिल्म से कोई मैसेज नहीं लेता, मतलब ये फिल्म देखी तो अगले दिन मैं कहूँगी बस अब कल से मैं कोहली बनूंगा, ऐसा नहीं है। कोहली मैंने देखी, मैंने वो अमिताभ बच्चन की से देखी है, अल्लाह रखा साहब भी थे उसमें, समान चुक चुके से चटोया भाई। हाँ फजूली, मतलब वो मैंने एंटरटेन, फिल्म एंटरटेनमेंट के लिए होती है, कोई सबक नहीं इससे मिलता, टाइम पास अच्छा होता है। और मैं क्योंकि थोड़ा सा ये होता है कि डायरेक्शन देख लेता हूँ थोड़ी सी कि यार क्या अच्छा शॉट लिया, यार क्या अच्छी परफॉर्मेंस है, तो मेरा फिल्म का जो थॉट प्रोसेस है या जो जिस समय देखता हूँ वो थोड़ा सा चेंज है रखा साहब से। रखा साहब तो उससे कुछ सीखते होंगे शायद। अच्छा जी, रखा साहब आप भी फिल्में देखते हैं? जी मैं देखता हूँ। अच्छा, हालात नहीं देखते? क्यों फिल्में देखते हैं? बस बड़ी चंगी लगदियाँ ने। अच्छा जी, हाँ जी, यार जितेंद्र के फैन है यार मैं तो, मुझे बड़ा अच्छा लगा। हाँ जी, इश्क मेरा ना लो है जी, यहोजी फिल्मां पुरानियाँ भी। अच्छा जी, अच्छा जी, रखा साहब केड़े केड़े आर्टिस्ट की तुम पैरोडी की फनकारा चो? बड़े फनकारा ने की है, तो एक मैं फिल्म नहीं वेखी थी इश्क मेरा ना, और च आगा तालिश साहब। अच्छा अच्छा, वो विलन बने ने, वो कि किस किस्म के कोड़े मार। कोई सीन पसंद आया? कोई बड़ा गाना संगल पाए ने। अच्छा, तो उन्होंने लेके आए ने फिर वैद मुराद साहब। अच्छा, वो संगल पाए ने तो की करे, इश्क मेरा ना हो तू इबादत ही, तू इबादत तू मोहब्बत, तू इबादत तू मोहब्बत, तेरा दिल मेरी जान है इश्क मेरा ना। मिट्टी बिछों तेरा मैं महला संग टकराया, मिट्टी बिछों तेरा मैं महला संग टकराया, मैनू मारन वाले आने जिंदा दफन कराया हो, सूली चढ़ के सूली चढ़ के करा ज़ियारत, देख लवाओ मैं था इश्क मेरा ना। अच्छा रखा साहब, माशाल्लाह इस पूरे करियर दे विच तुसी तकरीबन मेरा ख्याल पूरी दुनिया फिरे, पूरी दुनिया खाली अद्धी दुनिया है। अच्छा जी, लंदन नहीं गया मैं। अच्छा, लंदन नहीं गया मैं। ओ तुसी साल ना जाओगे? इंशाल्लाह, मेरे अल्लाह पाक ने चाहे तो इंशाल्लाह जावांगे। जापान भी गए हो? जापान गया। अच्छा जी, हाँ जी, फिर यूरोप भी गया, हॉलैंड। जापान दा की कल्चर है उत्थों दे लोग? जापान जी मैं वेख्या है कि वो तुहानू हर बंदा सलाम करे, उहदे 50 रुपए का सौदा ले तो तुहानू कहना अरी कैं तो, अरी कैं तो, मैं कहते भाई छो क्योंकि जापान च अद्धा बड़ा है खुदा की कसम, इतने तुम 5,000 का सौदा तुम कह जा मरे दूजे भी आन दे, इतने वो ने क्योंकि बरकत तब पड़ती है जब आपकी जबान अच्छी होगी। हमारा मुल्क अल्लाह पाक इस मुल्क को भी तहजीब तमीज सिखा दे, है जी, हर दुश्मनों की नज़र से बचाए, ठीक है ना जी। तो उत मैं गया वहाँ जापान, तो उत्थे मैं वेखिया मेहंदी हसन दा शिगिर्द। अच्छा, वही हो जैपनीज आवाज च गा रहे गजल उन्हां दी। हाँ जी, वाह। हाँ, पहले मैं असली सुना रहा, 1:27। दुनिया किसी के प्यार की जन्नत से कम नहीं, दुनिया किसी के प्यार की हूँ यही एटम खान साहब की गजल जैपनीज गा रहे। अच्छा, हाँ, वह किमें गा रहे? अयो ओ अचो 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 मो पक्चो चो ओ आनी कह तो बचा पी चो चो तुम बादशाह अयो अयो आज तो आज पाऊं आज को आज हूं आज कैन तो आज कैन तो आज भाई तो ए यार यार बाबा।
थैंक यू रग्गा साहब, थैंक यू कैवी साहब, शुक्रिया तुहाडी आमद दा और तुहाडे नाल बड़ी अच्छी मुलाकात रही जी। व्यूअर्स, साढ़े बड़े प्यारे दोवें फनकार और बड़ा खूबसूरत टाइम अज गुजरिया, कैसा रहा, तुहानू कैसा लगा, अपना प्लीज़ फीडबैक देना और जुड़े रहो हनी एल बेला ऑफिशियल। एक लास्ट बात प्लीज़, इस शर्ट कहाँ से ली आपने?